सत श्री अकाल जी, तुसी वेख रहे हो पंजाब मिल यूएसए टीवी। मैं हर संजीव यश खन्ना, थोड़ा सारिआं दा स्वागत पंजाब चर्चा दे विच। पंजाब चर्चा दे विच अज स्टूडियोज़ दे विच मौजूद ने राजीव खोसला, जाने माने इकोनोमिस्ट। वेलकम टू द शो सर। मेहरबानी जी। राजीव जी, नवीं नवीं पॉलिसीज़ आ रही ने, वातावरण चेंज हो रहा है, 31 मार्च तो बाद बहुत कुछ लोगों के मन के विचार पैदा हो रहे हैं। सो सारी दी सारी गेम तो है मोनिटरी पॉलिसी दी। ता सब तो पहला असी अपने ऑडियंस दे पॉइंट ऑफ व्यू तो ये जानना चाहते हैं कि मोनिटरी पॉलिसी है कि जिहड़ी साढ़े सारे दे जीवन नू इफेक्ट करती है। देखो जी, ये दो पॉलिसीज होंदियां ने जिहड़ियां सरकार चलाउण दी कोशिश करती है, जिस दे नाल सरकार अपना काम काज चलाउंदी है जी। एक होंदी है मोनिटरी पॉलिसी, दूजी होंदी है फिस्कल पॉलिसी जी। जिहड़ा जो असीं मोनिटरी पॉलिसी की गल करते हैं तो यह वो पॉलिसी है जिहड़ी ब्याज दे नाल चलती है, जिहदे नाल बैंकां जिहड़ियां ने वो काम काज करदियां ने। देखो जे और दूजी जिहड़ी पॉलिसी, मैं इहदी डिटेल्स चाहना जी, उस तो पहलां नाल दूसरी पॉलिसी की भी गल करना। जिहड़ी फिस्कल पॉलिसी होंदी है उहदे च की हुंदा कि सरकार जिहड़ी है लोकां दे हत्थां दे विच कुछ ना कुछ धरदी है। जिहदा असीं गल कर लईए, 80 करोड़ लोकां नूं 5 किलो राशन जिहड़ा सरकार दे रही है, ਉਹ ਇੱਕ ਫਿਸਕਲ ਮੈਜਰ ਹੈ, ਉਹਨੂੰ ਫਿਸਕਲ ਪਾਲਿਸੀ ਕਹਿੰਦੇ ਆ। ਵਿੱਤੀ ਆਧਾਰ ਦੇ ਉੱਤੇ ਜਿਹੜੀ ਫਿਸਕਲ ਆਧਾਰ ਦੇ ਉੱਤੇ ਜਿਹੜੇ ਕੰਮ ਕੀਤੇ ਜਾ ਰਹੇ ਆ। 500 ਰੁਪਈਆ ਪੈਂਡੈਮਿਕ ਵੇਲੇ ਸਰਕਾਰ ਨੇ ਲੋਕਾਂ ਦੇ ਹੱਥਾਂ ਦੇ ਵਿੱਚ ਦਿੱਤਾ ਡਾਇਰੈਕਟਲੀ, ਉਹ ਫਿਸਕਲ ਮੈਜਰ ਸੀ। ਉਹਨੂੰ ਜਿਹੜੀ ਮੈਜਰ ਆਪਾਂ ਜਿਸ ਤਰੀਕੇ ਦੇ ਨਾਲ ਉਹਨੂੰ ਆਪਾਂ ਤੋਲਦੇ ਹਾਂ ਉਹਨੂੰ ਕਹਿੰਦੇ ਫਿਸਕਲ ਮੈਜਰਮੈਂਟ। ਜਨਰਲੀ ਹੁੰਦਾ ਕੀ ਹੈ ਕਿ ਫਿਸਕਲ ਮੈਜਰ ਜਿਹੜੀਆਂ ਨੇ ਇਹ ਸਮਝ ਆ ਜਾਂਦੀਆਂ ਲੋਕਾਂ ਨੂੰ, ਔਰ ਉਹ ਲੋਕ ਜਿਹੜੇ ਨੇ ਇਹਦਾ ਨਿਰਣਾ ਕਰ ਲੈਂਦੇ ਆ ਵੀ ਇਹ ਠੀਕ ਹੋਇਆ ਜਾਂ ਘੱਟ ਮਿਲਿਆ ਜਾਂ ਜ਼ਿਆਦਾ ਮਿਲਿਆ। ਜਦਕਿ ਜਿਹੜੀਆਂ ਮੋਨਿਟਰੀ ਮੈਜਰਸ ਹੈਗੀਆਂ ਨੇ ਉਹ ਛੇਤੀ ਕਿਤੇ ਸਮਝ ਨਹੀਂ ਆਉਂਦੀਆਂ। ਜਿੱਦਾਂ ਹੁਣ ਆਪਾਂ ਆਮ ਲੋਕਾਂ ਦੇ ਵਾਸਤੇ ਜਿੱਦਾਂ ਇਹ ਸ਼ੋਅ ਕਰ ਰਹੇ ਹਾਂ, ਆਪਾਂ ਲੋਕਾਂ ਤੱਕ ਆਪਣੀ ਗੱਲ ਪਹੁੰਚਾ ਰਹੇ ਹਾਂ, ਦੱਸ ਰਹੇ ਹਾਂ ਕਿ ਮੋਨਿਟਰੀ ਪਾਲਿਸੀ ਦੇ ਵਿੱਚ ਕੀ ਹੋ ਰਿਹਾ, ਕਿਉਂਕਿ ਇਹ ਮੋਨਿਟਰੀ ਮੈਜਰਸ ਜਿਹੜੀਆਂ ਹੁੰਦੀਆਂ ਇਹ ਲੌਂਗ ਟਰਮ ਦੇ ਵਿੱਚ ਇਫੈਕਟ ਕਰਦੀਆਂ। ਇਹ ਇਹਦਾ ਸਿੱਧਾ ਜਿਹੜਾ ਅਸਰ ਹੈ ਲੋਕਾਂ ਦੇ ਨਹੀਂ ਪੈਂਦਾ, ਇਹਦਾ ਅਸਰ ਅਸਿੱਧੇ ਤੌਰ ਤੇ ਪੈਂਦਾ, ਇਨਡਾਇਰੈਕਟ ਇਹਦਾ ਇੰਪੈਕਟ ਆਉਂਦਾ। ਵਿਆਜ ਮਹਿੰਗਾ ਹੋਏਗਾ, ਲੋਕਾਂ ਨੂੰ ਕਰਜ਼ਾ ਮਹਿੰਗਾ ਮਿਲੇਗਾ, ਇਹਦਾ ਇਨਡਾਇਰੈਕਟਲੀ ਫਰਕ ਹੁੰਦਾ। ਮੈਂ ਫਿਰ ਦੁਬਾਰਾ ਦੱਸ ਦਿੰਦਾ ਜੀ, ਜਿੱਦਾਂ ਫਿਸਕਲ ਦੇ ਵਿੱਚ ਮੈਂ ਦੱਸਿਆ ਵੀ ਲੋਕਾਂ ਦੇ ਹੱਥਾਂ ਦੇ ਵਿੱਚ ਡਾਇਰੈਕਟ ਪੈਸਾ ਆਉਣਾ, ਅਸੀਂ ਡਾਇਰੈਕਟਲੀ ਇਹ ਡਿਸਾਈਸਿਵ ਹੋ ਜਾਂਦੇ ਹਾਂ, ਡਿਸੀਜਨ ਲੈ ਲੈਂਦੇ ਹਾਂ ਕਿ ਕਿਆ ਇਹ ਘੱਟ ਪੈਸਾ ਮਿਲਿਆ ਜਾਂ ਵੱਧ ਪੈਸਾ ਮਿਲਿਆ, ਜਾਂ ਸਰਕਾਰ ਨੇ ਠੀਕ ਕੀਤਾ ਜਾਂ ਨਹੀਂ ਕੀਤਾ। ਮੋਨਿਟਰੀ ਦੇ ਵਿੱਚ ਇੱਦਾਂ ਦੀਆਂ ਟਰਮੀਨੋਲੋਜੀਜ਼ ਯੂਜ਼ ਹੁੰਦੀਆਂ, ਬੈਂਕਾਂ ਨੂੰ ਵਿੱਚ ਇਨਵੋਲਵ ਕਰਕੇ ਅਸੀਂ ਜੀ ਤੁਹਾਨੂੰ ਕਰਜ਼ੇ ਦੇਵਾਂਗੇ, ਸਸਤੇ ਕਰਜ਼ੇ ਦੇਵਾਂਗੇ, ਮਹਿੰਗੇ ਕਰਜ਼ੇ ਦੇਵਾਂਗੇ, ਬੈਂਕ ਰੇਟ, ਰਿਪੋ ਰੇਟ, ਰਿਵਰਸ ਰਿਪੋ ਰੇਟ, ਇਹ ਬਹੁਤ ਸਾਰੀਆਂ ਚੀਜ਼ਾਂ ਜਿਹਦਾ ਤਾਂ ਆਪਾਂ ਅੱਗੇ ਗੱਲ ਵੀ ਕਰਾਂਗੇ। ਲੇਕਿਨ ਸਰਕਾਰਾਂ ਜ਼ਿਆਦਾਤਰ ਮੋਨਿਟਰੀ ਪਾਲਿਸੀ ਯੂਜ਼ ਕਰਦੀਆਂ ਲੋਕਾਂ ਨੂੰ ਉਲਝਾਉਣ ਦੇ ਲਈ, ਇਸ ਤਰੀਕੇ ਦੇ ਨਾਲ ਸਰਕਾਰਾਂ ਜਿਹੜੀਆਂ ਆਪਣਾ ਕੰਮ ਚੱਲਦਾ ਰੱਖਦੀਆਂ ਨੇ। ਫਿਸਕਲ ਪਾਲਿਸੀ ਜਿੱਥੋਂ ਤੱਕ ਮੈਂ ਸਮਝ ਪਾਇਆ ਤੁਹਾਡੀ ਗੱਲਬਾਤ ਤੋਂ, ਜਿਵੇਂ ਇਹ ਗਰੀਬਾਂ ਨੂੰ ਅਸੀਂ ਆਟਾ ਜਾਂ ਦਾਲ ਸਕੀਮ ਦੇ ਵਿੱਚ ਚੀਜ਼ਾਂ ਦਿੰਦੇ ਹਾਂ, ਦੈਟ ਇਜ਼ ਫਿਸਕਲ ਪਾਲਿਸੀ, ਐਮ ਆਈ ਰਾਈਟ ਸਰ? ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ। ਸੋ ਜਿਹੜੀ ਮੋਨਿਟਰੀ ਪਾਲਿਸੀ ਹੈ, ਤੁਸੀਂ ਕਿਹਾ ਕਿ ਇਹ ਸਰਕਾਰਾਂ ਉਲਝਾਉਂਦੀਆਂ ਨੇ ਲੋਕਾਂ ਨੂੰ, ਇਹਦਾ ਕੀ ਮਤਲਬ ਹੋਇਆ? ਇਹਦਾ ਮਤਲਬ ਇਹ ਹੈ, ਦੇਖੋ ਜੀ, ਇਹਦੇ 'ਚ ਕਈ ਸਾਰੇ ਟਰਮਸ ਯੂਜ਼ ਹੁੰਦੇ, ਜਿੱਦਾਂ ਹੁਣ ਸਰਕਾਰ ਨੇ ਟਰਮ ਯੂਜ਼ ਕੀਤੀ ਰਿਪੋ ਰੇਟ। ਰਿਪੋ ਰੇਟ ਕੀ ਚੀਜ਼ ਹੈ? ਰੀਪਰਚੇਸ ਐਗਰੀਮੈਂਟ। ਜਦੋਂ ਬੈਂਕਾਂ ਨੂੰ ਜੇ ਕਰਜ਼ਾ ਰਿਜ਼ਰਵ ਬੈਂਕ ਤੋਂ ਮਹਿੰਗਾ ਮਿਲੇਗਾ, ਮੰਨ ਲਓ ਇੱਕ ਪਾਰਟੀਕੂਲਰ ਦਰ ਦੇ ਉੱਤੇ ਮਿਲਦਾ, ਆਪਾਂ 5% ਦੀ ਹਾਈਪੋਥੈਟੀਕਲੀ ਕੇਸ ਲੈ ਲਈਏ, ਇੱਕ ਮਾਨਤਾ ਦੇ ਤੌਰ ਤੇ ਆਪਾਂ ਲੈ ਲਈਏ ਵੀ 5% ਦੀ ਦਰ ਤੇ ਜਿਹੜੇ ਕਮਰਸ਼ੀਅਲ ਬੈਂਕਸ ਨੇ ਇਹਨਾਂ ਨੂੰ ਕਰਜ਼ਾ ਰਿਜ਼ਰਵ ਬੈਂਕ ਤੋਂ ਮਿਲਿਆ, ਜਾਂ ਰਿਜ਼ਰਵ ਬੈਂਕ ਨੇ ਇਹ ਕਹਿਤਾ ਵੀ 5% ਦੇ ਉੱਤੇ ਮੈਂ ਤੁਹਾਨੂੰ ਕਰਜ਼ਾ ਦਊਂਗਾ। ਹੁਣ ਜਿਹੜਾ ਲੋਕਾਂ ਤੱਕ ਕਰਜ਼ਾ ਪਹੁੰਚੇਗਾ ਉਹ ਤਾਂ 7% ਦੀ ਦਰ ਤੇ ਪਹੁੰਚੇਗਾ, ਕਿਉਂਕਿ ਬੈਂਕ ਨੇ ਆਪ ਵੀ ਤਾਂ ਕੁਛ ਰੱਖਣਾ ਆਪਣੇ ਇੰਪਲੋਈਜ਼ ਦੇ ਲਈ, ਜਾਂ ਬੈਂਕ ਨੇ ਕੰਮ ਕਰਨਾ ਹੈ, ਜਾਂ ਜਿਹੜਾ ਪਿਛਲਾ ਕਰਜ਼ਾ ਸਰਕਾਰ ਨੂੰ ਮੋੜਨਾ 5% ਦੀ ਦਰ ਤੇ, ਤਾਂ ਇਸ ਤਰੀਕੇ ਦਾ ਇਹਨੂੰ ਰਿਪੋ ਰੇਟ ਕਹਿੰਦੇ ਆ। ਇੱਦਾਂ ਹੀ ਬਹੁਤ ਸਾਰੀਆਂ ਚੀਜ਼ਾਂ ਨੇ ਇਹਦੇ ਅੰਦਰ ਮੋਨਿਟਰੀ ਪਾਲਿਸੀ ਦੇ, ਰਿਪੋ ਰੇਟ, ਰਿਵਰਸ ਰਿਪੋ ਰੇਟ, SDF, MSF, ਮਾਰਜਨ ਸਟੈਂਡਿੰਗ ਫੈਸਿਲਿਟੀ ਕੀ ਹੁੰਦੀ ਹੈ, ਇਹ ਬਹੁਤ ਸਾਰੀਆਂ ਟਰਮੀਨੋਲੋਜੀਜ਼ ਨੇ, ਇਹ ਲੋਕਾਂ ਤੱਕ ਸਰਕਾਰ ਨਹੀਂ ਪਤਾ ਲੱਗਣ ਦਿੰਦੀ ਵੀ ਸਰਕਾਰ ਕਰਨ ਕੀ ਲੱਗੀ। ਕੰਪਲੈਕਸ ਰੱਖਿਆ ਜਾਂਦਾ ਜਾਣ ਬੁੱਝ ਕੇ ਸਿਸਟਮ ਨੂੰ। ਬਿਲਕੁਲ ਠੀਕ ਹੈ ਜੀ।
सो रिजर्व बैंक की तुसी गल की है, रेट ऑफ इंट्रस्ट की तुसी गल की है, रिजर्व बैंक के जिहड़े गवर्नर क्योंकि उही सब तो चीफ होंदे ने रिजर्व बैंक दे विच, उन्हां दा की रोल रहिंदा है मॉनेटरी पॉलिसी दे विच? ਸਾਨੂੰ ਲੱਗਦਾ ਕਿ ਰਿਜ਼ਰਵ ਬੈਂਕ ਦੇ ਗਵਰਨਰ ਇਕੱਲੇ ਹੀ ਇਹ ਕੰਮ ਕਰਦੇ ਨੇ, ਪਰ ਨਹੀਂ, ਉਹਨਾਂ ਦੇ ਨਾਲ ਇੱਕ ਟੀਮ ਹੁੰਦੀ ਹੈ। ਇਹ 6 ਬੰਦਿਆਂ ਦੀ ਇੱਕ ਕਮੇਟੀ ਹੈ ਜਿਹਦਾ ਨਾਮ ਹੈ ਮੋਨਿਟਰੀ ਪਾਲਿਸੀ ਕਮੇਟੀ ਜੀ। ਇਹ 2016 ਤੋਂ ਇਸ ਮੋਨਿਟਰੀ ਪਾਲਿਸੀ ਕਮੇਟੀ ਵਾਲਾ ਜਿਹੜਾ ਕਨਸੈਪਟ ਹੈ ਇਹ ਹੋਂਦ ਦੇ ਵਿੱਚ ਆਇਆ, ਔਰ ਜਿਸ ਗਵਰਨਰ ਸਨ ਉਹਨਾਂ ਨੇ ਇਹ ਕਨਸੈਪਟ ਨੂੰ ਲੈ ਕੇ ਆਂਦਾ ਸੀ। ਉਸ ਤੋਂ ਪਹਿਲਾਂ ਕੀ ਸੀਗਾ ਕਿ ਇਹਦੇ ਵਿੱਚ ਇਹ ਰਿਜ਼ਰਵ ਬੈਂਕ ਜਿਹੜਾ ਸੀ ਇਹਦੇ ਵਿੱਚ ਇਹਨੂੰ ਪਬਲਿਕ ਫਾਈਨਾਂਸ ਵਾਲੇ ਜਾਂ ਮਿਨਿਸਟਰੀ ਆਫ ਫਾਈਨਾਂਸ ਵਾਲੇ ਇਹ ਗਾਈਡੈਂਸ ਦਿੰਦੇ ਸੀਗੇ, ਫਾਈਨੈਂਸ਼ੀਅਲ ਮਾਰਕੀਟਸ ਵਾਲੇ ਇਹ ਲੋਕ ਗਾਈਡੈਂਸ ਦਿੰਦੇ ਸੀ ਵੀ ਮਹਿੰਗਾ ਕੀਤਾ ਜਾਵੇ ਕਰਜ਼ਾ ਜਾਂ ਮਾਰਕੀਟ ਦੇ ਵਿੱਚ ਕਰਜ਼ੇ ਨੂੰ ਸਸਤਾ ਰੱਖਿਆ ਜਾਵੇ। ਤਾਂ ਪਹਿਲਾਂ ਇਹ MPC ਦਾ ਕਨਸੈਪਟ ਨਹੀਂ ਸੀਗਾ, ਲੇਕਿਨ 2016 ਤੋਂ ਬਾਅਦ ਮੈਂ ਤੁਹਾਨੂੰ ਦੱਸਿਆ ਵੀ ਇਹ ਕਨਸੈਪਟ ਆਇਆ। ਇਹਦੇ 'ਚ ਹੁੰਦਾ ਕੀ ਹੈ, ਹੁਣ ਤਿੰਨ ਇਹਦੇ 'ਚ 6 ਬੰਦਿਆਂ ਦੀ ਇੱਕ ਕਮੇਟੀ ਹੈ, ਮੋਨਟਰੀ ਪਾਲਿਸੀ ਕਮੇਟੀ ਉਹਨੂੰ ਕਹਿੰਦੇ ਆ। ਇਹਦੇ 'ਚ 3 ਬੰਦੇ ਜਿਹੜੇ ਆ ਰਿਜ਼ਰਵ ਬੈਂਕ ਦੇ ਨੇ, ਔਰ 3 ਬੰਦੇ ਜਿਹੜੇ ਨੇ ਇਸ ਦੇ ਵਿੱਚ ਉਹ ਐਕਸਪਰਟਸ ਨੇ, ਉਹ ਮਾਹਰ ਨੇ ਜਿਹੜੇ ਵਿੱਤੀ ਖੇਤਰ ਦੀ ਚੰਗੀ ਨੌਲੇਜ ਰੱਖਦੇ ਨੇ। ਤਾਂ ਇਹ 6 ਬੰਦਿਆਂ ਦੀ ਕਮੇਟੀ ਜਿਹੜੀ ਹੈ ਇਹ ਘੱਟੋ ਘੱਟ 4 ਵਾਰੀ 1 ਸਾਲ ਦੇ ਵਿੱਚ ਮਿਲਦੀ ਹੈ। ਐਤਕੀ ਇਹਨਾਂ ਨੇ ਨਿਰਣਾ ਲਿੱਤਾ ਵੀ, ਕਿਉਂਕਿ ਜਿੱਦਾਂ ਤੁਸੀਂ ਜ਼ਾਹਰ ਕੀਤੀ ਹੈ ਗੱਲ ਵੀ 1 ਅਪ੍ਰੈਲ ਤੋਂ ਨਵਾਂ ਫਾਈਨੈਂਸ਼ੀਅਲ ਈਅਰ ਸ਼ੁਰੂ ਹੋਇਆ, ਇਸ ਕਮੇਟੀ ਨੇ 6 ਵਾਰੀ ਇਸ ਸਾਲ ਦੇ ਵਿੱਚ ਮਿਲਣਾ, ਹਰ 2-2 ਮਹੀਨੇ ਦੇ ਵਕਫੇ ਬਾਅਦ ਇਹ ਮਿਲਦੇ ਨੇ, ਔਰ ਉੱਥੇ ਇਹ ਡਿਸਾਈਡ ਕਰਦੇ ਕਿ ਅਸੀਂ ਵਿਆਜ ਨੂੰ ਉੱਪਰ ਰੱਖੀਏ ਜਾਂ ਥੱਲੇ ਰੱਖੀਏ। ਕਿਉਂਕਿ ਲਾਜ਼ਮੀ ਗੱਲ ਹੈ, ਜਦੋਂ ਮਾਰਕੀਟ ਦੇ ਵਿੱਚ ਜ਼ਿਆਦਾ ਇਨਫਲੇਸ਼ਨ ਚੱਲ ਰਹੀ ਹੋਏਗੀ, ਜਿਹੜੇ ਪ੍ਰਾਈਸਿਸ ਨੇ, ਜਿਹੜੀ ਮਹਿੰਗਾਈ ਹੈ ਉਹ ਜ਼ਿਆਦਾ ਚੱਲ ਰਹੀ ਹੋਏਗੀ, ਤਾਂ ਇਹ ਪੈਸੇ ਨੂੰ ਵਿਆਜ ਦੇ ਤੌਰ ਤੇ ਲੋਕਾਂ ਤੋਂ ਜਿਹੜਾ ਐਡੀਸ਼ਨਲ ਪੈਸਾ ਲੋਕਾਂ ਦੇ ਹੱਥਾਂ ਦੇ ਵਿੱਚ ਗਿਆ ਹੋਇਆ ਉਸ ਪੈਸੇ ਨੂੰ ਵਾਪਸ ਲੈਣ ਦੀ ਕੋਸ਼ਿਸ਼ ਕਰਨਗੇ। ਉਹ ਕਿੱਦਾਂ ਲੈਂਦੇ ਨੇ, ਇਹ ਵਿਆਜ ਮਹਿੰਗਾ ਕਰ ਦਿੰਦੇ ਨੇ। ਜੇ ਮਹਿੰਗਾਈ ਘੱਟ ਹੈ, ਜਿੱਦਾਂ ਪ੍ਰੋਡਕਸ਼ਨ ਨਹੀਂ ਹੋ ਰਹੀ, ਲੋਕਾਂ ਤੱਕ ਤਾਂ ਸਸਤਾ ਵਿਆਜ ਪਹੁੰਚੇ, ਤਾਂ ਇਹ ਰਿਜ਼ਰਵ ਬੈਂਕ ਆਫ ਇੰਡੀਆ ਉਸ ਨੂੰ ਰੇਟ ਆਫ ਇੰਟਰਸਟ ਨੂੰ ਘਟਾ ਦਿੰਦਾ। ਇਹ ਮੋਨਟਰੀ ਪਾਲਿਸੀ ਕਮੇਟੀ ਨੇ ਰਿਜ਼ਰਵ ਬੈਂਕ ਦੇ ਨਾਲ, ਕਿਉਂਕਿ ਉਹ ਇੱਕ ਐਕਸ ਆਫੀਸ਼ੀਅਲ ਇਸਦੇ ਚੇਅਰਪਰਸਨ ਹੁੰਦੇ ਆ, ਉਹਨਾਂ ਨੇ ਬੈਠ ਕੇ ਇਹ ਡਿਸਾਈਡ ਕਰਨਾ ਹੁੰਦਾ ਵੀ ਵਿਆਜ ਦੀ ਦਰ ਨੂੰ ਕਿੱਦਾਂ ਰੱਖਿਆ ਜਾਵੇ। ਫਿਸਕਲ ਪਾਲਿਸੀ, ਮੈਂ ਫਿਰ ਰਿਪੀਟ ਕਰ ਦਿੰਦਾ, ਫਿਸਕਲ ਪਾਲਿਸੀ ਦੀ ਕਿਉਂਕਿ ਡਾਇਰੈਕਟ ਲੋਕਾਂ ਦੇ ਹੱਥਾਂ ਤੱਕ ਪਹੁੰਚਣ ਦੇ ਵਿੱਚ ਔਰ ਸਰਕਾਰ ਕਿਆ ਕਾਮਯਾਬ ਹੋ ਰਹੀ ਹੈ ਜਾਂ ਨਹੀਂ ਹੋ ਰਹੀ, ਉਹਦਾ ਡਿਸੀਜਨ ਲੈਣਾ ਲੋਕਾਂ ਲਈ ਸੌਖਾ ਹੁੰਦਾ। ਇਸ ਕਰਕੇ ਸਰਕਾਰਾਂ ਜ਼ਿਆਦਾ ਕੰਮ ਜਿਹੜਾ ਅੱਜ ਦੀ ਰੇਟ ਦੇ ਵਿੱਚ ਮੋਨਟਰੀ ਪਾਲਿਸੀ ਦੇ ਨਾਲ ਕਰਦੀਆਂ, ਫਿਸਕਲ ਪਾਲਿਸੀ ਨਾਲ ਨਹੀਂ ਕਰਦੀਆਂ। ਮਤਲਬ ਇਹ ਹੈ ਕਿ ਲੋਕਾਂ ਨੂੰ ਇਹ ਸਿਸਟਮ ਸਮਝ ਨਹੀਂ ਆਉਂਦਾ, ਕਿਉਂਕਿ ਇਹ ਕੰਪਲੈਕਸ ਸਿਸਟਮ ਹੈ, ਤਾਂ ਇਹ ਐਕਸਪਰਟਸ ਦੇ ਹਵਾਲੇ ਹੁੰਦਾ ਇਹ ਸਾਰਾ ਸਿਸਟਮ, ਅਤੇ ਲੋਕ ਬਸ ਦੇਖਦੇ ਹੁੰਦੇ ਨੇ ਕਿ ਕੀ ਕਰਦੀ ਪਈ ਹੈ ਗੌਰਮੈਂਟ ਔਰ ਕਿੱਦਾਂ ਦੇ ਫੈਸਲੇ ਸਾਡੇ ਵਾਸਤੇ ਕਰਦੀ ਪਈ ਹੈ ਗੌਰਮੈਂਟ। ਹੁਣ ਇਹ ਸਾਰੀ ਰਿਸਪੋਂਸੀਬਿਲਟੀ ਗੌਰਮੈਂਟ 'ਤੇ ਆਉਂਦੀ ਹੈ, ਉਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਪਰ ਪਹਿਲਾਂ ਇੱਕ ਗੱਲ, ਜੋ ਆਮ ਤੌਰ 'ਤੇ ਅਸੀਂ ਸੁਣਦੇ ਹਾਂ ਕਿ ਜੋ GDP ਹੈ, ਯਾਨੀ ਕਿ ਗਰੋਸ ਡੋਮੈਸਟਿਕ ਪ੍ਰੋਡਕਟ ਹੈ, ਉਹਦੀ ਜਿਹੜੀ ਗਰੋਥ ਹੈ ਉਹ ਡਾਊਨ ਜਾ ਰਹੀ ਹੈ, ਪਰ ਇੱਕ ਜਗ੍ਹਾ ਅਸੀਂ ਕਹਿੰਦੇ ਹਾਂ ਕਿ ਜਿਹੜੀ ਮਹਿੰਗਾਈ ਹੈ ਉਹ ਅਪ ਆ ਰਹੀ ਹੈ, ਇਨਫਲੇਸ਼ਨ ਉੱਪਰ ਵੱਲ ਜਾ ਰਹੀ ਹੈ। ਸੋ ਇਹ ਸਾਰਾ ਜਿਹੜਾ ਕੰਬੀਨੇਸ਼ਨ ਬਣਦਾ ਹੈ, ਇਹਦੇ ਵਿੱਚ ਇਹ ਪੋਲਿਸੀ ਅਤੇ ਇਹ ਆਮ ਲੋਕ ਕਿੱਥੇ ਖੜੇ ਨੇ, ਕਿੱਦਾਂ ਇਫੈਕਟ ਹੁੰਦੀ ਹੈ ਇਹਨਾਂ ਦੀ ਜੀਵਨ ਸ਼ੈਲੀ? ਦੇਖੋ ਜੀ, ਬੜਾ ਹੀ ਵਿਚਿੱਤਰ ਜਿਹਾ ਇਸ ਵੇਲੇ ਇੱਕ ਸੀਨ ਉੱਭਰ ਕੇ ਆ ਰਿਹਾ ਸਾਹਮਣੇ। ਹੋਇਆ ਕੀ ਹੈ ਕਿ ਇਹ ਜਿਹੜੀ ਰਸ਼ੀਆ ਯੂਕਰੇਨ ਦੀ ਵਾਰ ਹੈ, ਇਸ ਲੜਾਈ ਦੇ ਕਾਰਨ ਚੌਤਰਫਾ ਮਹਿੰਗਾਈ ਜਿਹੜੀ ਹੈ ਵੱਧ ਰਹੀ। ਅਸੀਂ ਪੈਂਡੈਮਿਕ ਦੇ ਵਿੱਚੋਂ ਦੀ ਨਿਕਲ ਰਹੇ ਸਾਂ, ਸਾਰੇ ਦੇ ਸਾਰੇ ਜਿੰਨੇ ਮੁਲਕ ਨੇ ਇਹ ਜੀ ਪੈਂਡੈਮਿਕ ਦੇ ਵਿੱਚੋਂ ਦੀ, ਕੋਰੋਨਾ ਦੇ ਵਿੱਚੋਂ ਦੀ ਨਿਕਲ ਕੇ ਮਸਾ ਮਸਾ ਠੀਕ ਪਹੁੰਚ ਰਹੇ ਸੀਗੇ, ਤਾਂ ਜਿਹੜੇ ਐਸਟੀਮੇਟਸ ਆ ਰਹੇ ਸੀ ਕਿ ਹੁਣ ਰਿਕਵਰੀ ਜਿਹੜੀ ਹੈ ਹੋ ਜਾਏਗੀ ਜਾਂ ਰਿਕਵਰੀ ਜਿਹੜੀ ਹੈ ਉਹ ਹੋਣ ਵਾਲੀ ਹੈ, ਤਾਂ ਹੌਲੀ ਹੌਲੀ ਲੱਗ ਰਿਹਾ ਸੀਗਾ ਵੀ ਚੀਜ਼ਾਂ ਪਟੜੀ ਤੇ ਆ ਰਹੀਆਂ। ਪਰ ਹੁਣ ਕੀ ਹੋਇਆ, ਉਹ ਲੀਹਾਂ ਤੋਂ ਦੁਬਾਰਾ ਤੋਂ ਉਤਰਦੀ ਨਜ਼ਰ ਆ ਰਹੀ ਹੈ। ਕਿਉਂ? ਕਿਉਂਕਿ ਜਿਹੜਾ ਤੇਲ ਹੈ, ਗੈਸ ਹੈ, ਜਿੰਨੀ ਇਹ ਵਾਰ ਨੂੰ, ਇਸ ਜੰਗ ਨੂੰ ਜੇ ਅਸੀਂ ਐਨਰਜੀ ਵਾਰ ਕਹੀਏ ਤਾਂ ਉਹ ਜ਼ਿਆਦਾ ਐਪਰੋਪ੍ਰੀਏਟ ਹੋਏਗਾ। ਹਰ ਪਾਸੇ ਇਸ ਨੇ ਕੋਲੇ ਨੂੰ, ਇਹਨੇ ਗੈਸ ਨੂੰ, ਇਹਨੇ ਤੇਲ ਨੂੰ, ਡੀਜ਼ਲ ਨੂੰ, ਖਾਣੇ ਵਾਲੇ ਤੇਲ ਨੂੰ, ਹਰ ਚੀਜ਼ ਨੂੰ ਇਸ ਮਹਿੰਗਾਈ ਨੇ ਮੰਗਾ ਦਿੱਤਾ, ਹਰ ਇਹਨੂੰ ਵਧਾਤੇ ਹੈ ਰੇਟ ਉਹਦੇ। ਉਸਦੇ ਕਾਰਨ ਕੀ ਹੋਇਆ ਕਿ ਹਰ ਚੀਜ਼ ਦੇ ਰੇਟ ਵਧਣੇ ਸ਼ੁਰੂ ਹੋਏ ਆ।
दूजे पासे की हो रहा है, एक पासे तो हर पासे महंगाई हो रही है, मेटल्स की महंगाई, स्टील की महंगाई, कोले की महंगाई, बिजली की महंगाई, तेल की महंगाई, दूजे पासे की हो रहा है कि महंगाई प्रोडक्शन जी है वह भी घट रही है, क्योंकि जो प्रोडक्शन क्यों घट रही है, प्रोडक्शन घटन का कारण है महंगाई। लोग जो नहीं खरीदेंगे, लोगों का सेंटीमेंट टूट जाता है, जो महंगाई बहुत ज्यादा बढ़ जाती है, लोग सिर्फ आई चलाई करते हैं, अपनी जहाजा से जो जाना है उन्हें पोस्टपोन किया जाएगा, टूरिज्म से जिन्होंने घूमन फिरन जाना वह पोस्टपोन किया जाएगा। वो तो सुख के साथी ने जी, जो जो चीजा जीडिया ने लोगों के हिसाब के नाल चल रही, लोगों की पॉकेट जीडिया ने उन्हें अलाउ कर उस वेले लोग घूमन फिरन जाते हैं, तो यह जो जहाज है टूरिज्म वाला खेत्र है ये बाद में चलते हैं। हुण हो की रहा है, एक पासे तो प्रोडक्शन जी है गिर रही है, चीन के विचों दी कोरोना का नवी वेव आ चुकी है, एक्स ई वेरियंट जो सानू भी हिंदुस्तान के कन्फर्म होया, जिदा अज के अखबारों के निकल के आया भी बंबई के और एक गुजरात के केस कन्फर्मेशन हो चुकी है, रोज के केस साढ़े हजार तो उत्ते जा चुके ने, पहला ही हजार तो थले आ गए थे। हुण एक पासे प्रोडक्शन थले, रॉ मटीरियल नहीं आ रहा, सप्लाई चेन टुटी हुई है, ब्लैक सी दे विचों दी समान नहीं आ रहा, क्योंकि उत्थे पोर्ट्स जिहड़े ने बंदरगाहां दे उत्ते जहाज समान चक्कर नूं तैयार नहीं है, तो इनहेरेंट प्रॉब्लम्स ने। दूजे पासे जिहड़ी है महंगाई ज्यादा है, तो इस चीज नूं इहनूं असीं इकनोमिक्स दे टर्म्स दे विच स्टैगफ्लेशन कहिंदे आ जी, स्टैगनेशन, जीडीपी थले नूं जा रही है, जिदां अंकड़े आए ने कल शक्तिकांत दास ने आरबीआई के गवर्नर उन्होंने गल की है, जी जीडीपी है साड़ी, जी ग्रोथ है साड़ा, जो उत्पादन है साड़ी, जी वधन की दर है वह 7.8% तो 7.2% से जा रही है, तो दूसरा जोड़ा महंगाई जी है रिटेल इनफ्लेशन जी कंज्यूमर की इनफ्लेशन है वह 4.5% तो वध के उन्होंने कहा भी 5.7% से जा रही है। हुण समस्या ये है जी भी उन्होंने इस चीज के लिए इस चीज को अरेस्ट करने के लिए इस टैक्सफ्लेशन कह लीए या असं इनफ्लेशन कह लीए या असं ग्रोथ को वधाने के लिए उन्होंने की किया, उन्होंने ब्याज के विच किसी तरीके की कोई चेंज नहीं की। उन्होंने कहा उन्होंने कहने का इन बिटवीन द लाइनस जो असं इस चीज़ को पढ़ते हैं, जो उन्होंने चेंज नहीं की है, तो उन्होंने कहने का मतलब यही है भी असी ग्रोथ को हुंगारा दे रहे हैं, क्योंकि मैं जी गल पहलों कही है बी जे रेट जोड़े ने ਉਹ ਵੱਧ ਰਹੇ ਆ ਤਾਂ ਜਨਰਲੀ ਕੀ ਕਰਦਾ ਹੈ ਰਿਜ਼ਰਵ ਬੈਂਕ ਦਾ ਕੰਮ ਹੁੰਦਾ ਉਹ ਦਰ ਜਿਹੜੀ ਹੈ ਵਿਆਜ ਦੀ ਦਰ ਵਧਾ ਦਿੰਦਾ, ਜਦੋਂ ਵਿਆਜ ਦੀ ਦਰ ਨਹੀਂ ਵਧਾਈ ਤਾਂ ਇਹਦਾ ਮਤਲਬ ਹੈ ਉਹਨਾਂ ਨੇ ਕਿਤੇ ਨਾ ਕਿਤੇ ਜੀ ਡੀ ਪੀ ਨੂੰ ਹੁੰਗਾਰਾ ਦੇਣ ਵੱਲ ਨੂੰ ਆਪਣਾ ਜਿਹੜਾ ਰੁਝਾਨ ਹੈ ਉਹ ਦਿਖਾਇਆ। ਇਹ ਸਾਰੀ ਗੇਮ ਵਿਆਜ ਦੀ ਦਰ ਦੀ ਹੈ ਕਿ ਵਿਆਜ ਦੀ ਦਰ ਨੂੰ ਘੱਟ ਰੱਖਣਾ ਹੈ ਕਿ ਵੱਧ ਰੱਖਣਾ ਹੈ, ਉਹ ਸਾਰੀ ਗੇਮ ਇਹ ਚੱਲਦੀ ਹੈ। ਪਰ ਇੱਕ ਮੇਰੇ ਪੁਆਇੰਟ ਆਇਆ ਸੀ ਦਿਮਾਗ ਦੇ ਵਿੱਚ, ਇਹਦੇ ਉੱਤੇ ਕਦੀ ਫਿਰ ਗੱਲ ਕਰਾਂਗੇ कि जे एनर्जी दे सोर्स आपां बदल लईए पेट्रोलियम दी बजाए और पेट्रोलियम प्रोडक्ट्स दी बजाए, जे एनर्जी दा सोर्स असी बदल लईए, सनलाइट नूं लै लईए, विंड मिल्स नूं लै लईए, तां हो सकदा कि ये जिहड़ियां इकोनमी दे उत्ते प्रेशर्स सारियां हालातां दा बणदा है उस तों सानूं निजात मिल सके, असी किसे होर पासे निकल सकीए इस चीज़ नूं लैके, क्योंकि एनर्जी दा सब तों ज़्यादा प्रेशर पैंदा। ਤਾਂ ਜਦੋਂ ਨਵੇਂ ਰਸਤੇ ਖੁੱਲਣਗੇ ਤਾਂ ਜ਼ਾਹਿਰ ਤੌਰ ਤੇ ਇਕਨੋਮੀ ਨੂੰ ਇੱਕ ਨਵਾਂ ਰੂਪ ਮਿਲ ਸਕਦਾ ਹੈ। ਐਮ ਆਈ ਰਾਈਟ ਸਰ? ਬਿਲਕੁਲ, ਤੁਹਾਡੀ ਗੱਲ ਠੀਕ ਹੈ ਜੀ। ਜਿਹੜੇ ਇਹ ਮੁਲਕ ਨੇ ਯੂਰੋਪੀਅਨ ਮੁਲਕ ਨੇ ਹੁਣ ਇਹ ਕਰ ਕੀ ਰਹੇ ਆ, ਇਹਨਾਂ ਦਾ ਹਜੇ ਤੱਕ ਦੀ ਰਸ਼ੀਆ ਦੇ ਉੱਤੇ ਡਿਪੈਂਡੈਂਸ ਬਹੁਤ ਜ਼ਿਆਦਾ ਸੀ। ਜੀ ਜੀ, ਮੈਨੂੰ ਉਮੀਦ ਹੈ ਮੇਰੀ ਆਵਾਜ਼ ਪਹੁੰਚ ਰਹੀ ਹੈ। ਬਿਲਕੁਲ, ਤੁਹਾਡੀ ਆਵਾਜ਼ ਲਾਊਡ ਐਂਡ ਕਲੀਅਰ। ਠੀਕ ਹੈ ਜੀ, ਹੁਣ ਜਿਹੜਾ ਹੈ ਉਹ ਇਹ ਸੋਚ ਰਹੇ ਨੇ ਵੀ ਅਸੀਂ ਇੱਥੋਂ ਦੀ ਰਸ਼ੀਆ ਤੋਂ ਅਸੀਂ ਮੂਵ ਕਰਨਾ, ਖਾਸ ਕਰਕੇ ਜਰਮਨੀ ਵਰਗੀ ਜਿਹੜੀ ਇਕੋਨਮੀ, ਇਟਲੀ, ਫਰਾਂਸ, ਜਰਮਨੀ ਜਿਹੜੇ ਵੱਡੇ ਮੁਲਕ ਯੂਰਪ ਦੇ ਵਿੱਚ ਹੈ, ਜਿਹੜੇ ਪੂਰੇ ਤਰੀਕੇ ਦੇ ਨਾਲ ਰਸ਼ੀਆ ਦੀ ਗੈਸ ਦੇ ਉੱਪਰ ਨਿਰਭਰ ਸਨ, ਉਹ ਹੁਣ ਸੋਚ ਰਹੇ ਹੈ ਵੀ ਹੁਣ ਅਸੀਂ ਆਪਣੀ ਨਿਰਭਰਤਾ ਇਹਦੇ ਉੱਤੇ ਘਟਾਉਣੀ ਹੈ, ਡਿਪੈਂਡੈਂਸ ਜਿਹੜੀ ਹੈ ਰਸ਼ੀਆ ਦੇ ਉੱਤੇ ਘਟਾਉਣੀ ਹੈ, ਔਰ ਜਿਹੜੇ ਨੋਨ ਰਿਨਿਊਏਬਲ ਸੋਰਸਿਸ ਜਿਨ੍ਹਾਂ ਦੀ ਤੁਸੀਂ ਗੱਲ ਕੀਤੀ ਹੈ, ਬਕਾਇਦਾ ਉਹ ਚੀਜ਼ ਹੋਣ ਜਾ ਰਹੀ ਹੈ। ਅਸੀਂ ਦੇਖਾਂਗੇ ਆਉਣ ਵਾਲੇ ਟਾਈਮ ਦੇ ਵਿੱਚ ਹੋਰ 5-7-10 ਸਾਲ ਦੇ ਵਿੱਚ, ਜੋ ਖੰਨਾ ਸਾਹਿਬ ਤੁਸੀਂ ਗੱਲ ਕਹਿ ਰਹੇ ਹੋ ਵੀ ਇਲੈਕਟ੍ਰਿਕ ਵਹੀਕਲਸ ਜਿਹੜੇ ਨੇ ਉਹ ਵਧਣਗੇ,
ਕੋਲੇ ਦਾ ਇਸਤੇਮਾਲ ਜਾਂ ਕੋਲੇ ਦੀ ਵਰਤੋਂ ਜਿਹੜੀ ਹੈ ਬਿਜਲੀ ਦੇ ਤੌਰ ਤੇ ਵੀ ਜਾਂ ਬਿਜਲੀ ਬਣਾਉਣ ਦੇ ਤੌਰ ਤੇ ਵੀ ਤਾਪ ਘਰਾਂ ਦੇ ਵਿੱਚ ਘਟੇਗੀ। ਸਾਨੂੰ ਗ੍ਰੀਨ ਐਨਰਜੀ ਵਾਲਾ ਕੰਮ ਜਿਹੜਾ ਹੈ ਉਦਾਂ ਦੀਆਂ ਵਹੀਕਲਸ ਆਣਗੀਆਂ ਜਿਹੜੀਆਂ ਪੈਟਰੋਲ ਡੀਜ਼ਲ ਨਹੀਂ ਜ਼ਿਆਦਾ ਯੂਜ਼ ਕਰਦੀਆਂ, ਬੈਟਰੀ ਦੇ ਉੱਤੇ ਚੱਲਦੀਆਂ, ਸੋਲਰ ਬੈਟਰੀ ਦੇ ਉੱਤੇ ਕੱਲ ਨੂੰ ਚੱਲਣਾ ਸ਼ੁਰੂ ਹੋ ਜਾਣਗੀਆਂ, ਜਾਂ ਡਰੋਨਸ ਜਿਹੜੇ ਹੈ ਏਦਾਂ ਦਾ ਆਏਗਾ, ਹਾਈਪਰ ਲੂਪਸ ਜਿਹੜੇ ਹੈ ਏਦਾਂ ਦੇ ਨਵੇਂ ਸੋਰਸਿਸ ਰਿਸੋਰਸਿਸ ਜਿਹੜੇ ਸਾਡੇ ਸਾਹਮਣੇ ਨਿਕਲ ਕੇ ਆਉਣ। ਬਿਲਕੁਲ ਜੀ, ਸਾਨੂੰ ਲਾਈਫ ਦੇ ਵਿੱਚ ਵੀ ਏਦਾਂ ਹੀ ਸੋਚਣਾ ਚਾਹੀਦਾ ਹੈ ਕਿ ਇੱਕ ਚੀਜ਼ ਦੇ ਉੱਤੇ ਡਿਪੈਂਡ ਨਹੀਂ ਕਰਨਾ ਚਾਹੀਦਾ, ਹਮੇਸ਼ਾ ਵਿਕਲਪ ਲੱਭਣੇ ਚਾਹੀਦੇ ਨੇ, ਆਲਟਰਨੇਟਿਵਸ ਲੱਭਣੇ ਚਾਹੀਦੇ ਨੇ, ਤਾਂ ਹੀ ਇਨਸਾਨ ਤਰੱਕੀ ਕਰ ਸਕਦਾ। ਕਿਉਂਕਿ ਕੁਦਰਤ ਨੇ ਬਹੁਤ ਕੁਝ ਅਜਿਹਾ ਬਣਾਇਆ ਜਿਹਦੇ ਬਾਰੇ ਸਾਨੂੰ ਪਤਾ ਨਹੀਂ, ਉਹਦਾ ਪਤਾ ਕਰੋ, ਉਹਦੀ ਖੋਜ ਕਰੋ, ਇੱਕ ਚੀਜ਼ ਦੇ ਉੱਤੇ ਨਿਰਭਰ ਨਾ ਕਰੋ। ਜਦੋਂ ਵੱਖ ਵੱਖ ਚੀਜ਼ਾਂ ਤੁਹਾਡੇ ਸਾਹਮਣੇ ਆਉਣਗੀਆਂ, ਤੁਸੀਂ ਉਹਦੇ ਵਿੱਚੋਂ ਚੂਜ਼ ਕਰ ਸਕਦੇ, ਤੁਹਾਡੀ ਚੋਇਸ ਹੋ ਸਕਦੀ ਹੈ, ਉਹਦੇ ਉੱਤੇ ਡਿਪੈਂਡ ਕਰਕੇ ਤੁਸੀਂ ਨਵੀਆਂ ਰਾਹਾਂ 'ਤੇ ਜਾ ਸਕਦੇ ਹੋ, ਨਵੇਂ ਦਿਸਹੱਦੇ, ਨਵੇਂ ਡਾਇਮੈਂਸ਼ਨਸ ਦੇ ਉੱਤੇ ਤੁਸੀਂ ਪਹੁੰਚ ਸਕਦੇ ਹੋ, ਨਵੀਆਂ ਚੀਜ਼ਾਂ ਲਾਈਫ ਦੇ ਵਿੱਚ ਤੁਸੀਂ ਕਮਾ ਸਕਦੇ ਹੋ, ਨਵੀਆਂ ਚੀਜ਼ਾਂ ਕਰ ਸਕਦੇ ਹੋ। ਸੋ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਤੁਸੀਂ ਆਲਟਰਨੇਟਿਵਸ ਲੱਭਦੇ ਰਹੋ, ਕਿਉਂਕਿ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਅਜਿਹਾ ਹੈ। ਸੋ ਅਗਲੀ ਗੱਲ ਆਪਾਂ ਵਧਦੇ ਹਾਂ ਅੱਗੇ ਕਿ ਇਹਦਾ ਫਾਇਦਾ ਜੋ ਇਹ ਸਾਰੀ ਗੇਮ ਚੱਲਦੀ ਹੈ, ਕੰਪਲੈਕਸ ਸਿਸਟਮ ਬਣਾਇਆ ਜਾਂਦਾ, ਫਾਈਨੈਂਸ਼ੀਅਲ ਸਿਸਟਮ ਨੂੰ ਇੰਨਾ ਕੰਪਲੈਕਸ ਬਣਾ ਦਿੱਤਾ ਗਿਆ ਕਿ ਸਿਰਫ ਐਕਸਪਰਟਸ ਨੂੰ ਸਮਝ ਆਉਂਦਾ ਕਿ ਉਹ ਕਰਦੇ ਕੀ ਪਏ ਨੇ, ਆਮ ਪਬਲਿਕ ਨੂੰ, ਆਮ ਲੋਕਾਂ ਨੂੰ ਕੁਝ ਪੱਲੇ ਨਹੀਂ ਪੈਂਦਾ ਕਿ ਕੀ ਹੁੰਦਾ ਪਿਆ। ਇਹ ਸਾਰੀ ਗੇਮ ਵਿਆਜ ਦੇ ਦਰ ਦੀ ਔਰ ਵਿਆਜ ਦੀ ਗੇਮ ਹੈ, ਕਿਉਂਕਿ ਕਰਜ਼ਾ ਕਿੰਨਾ ਦੇਣਾ ਅਤੇ ਵਿਆਜ ਕਿੰਨਾ ਲੈਣਾ, ਕਰਜ਼ਾ ਕਿੰਨਾ ਦੇਣਾ ਅਤੇ ਵਿਆਜ ਕਿੰਨਾ ਲੈਣਾ, ਇਹਦੇ ਉੱਤੇ ਸਾਰੀ ਇਕਨੋਮੀ ਚੱਲਦੀ। ਆਮ ਆਈ ਰਾਈਟ ਸਰ? ਬਿਲਕੁਲ ਠੀਕ ਹੈ ਜੀ ਤੁਹਾਡੀ ਗੱਲ। ਸੋ ਸਵਾਲ ਮੇਰਾ ਇਹ ਹੈ ਕਿ ਇਹ ਆਮ ਲੋਕਾਂ ਨੂੰ ਕੀ ਫਾਇਦਾ ਹੋ ਰਿਹਾ, ਜਾਂ ਗੌਰਮੈਂਟਸ ਨੂੰ ਕੀ ਫਾਇਦਾ ਹੋ ਰਿਹਾ, ਜਾਂ ਕਾਰਪੋਰੇਟਸ ਨੂੰ ਕੀ ਫਾਇਦਾ ਹੋ ਰਿਹਾ, ਤਿੰਨਾਂ ਨੂੰ ਵੱਖ ਵੱਖ ਫਾਇਦਾ ਹੋ ਰਿਹਾ ਹੈ, ਜਾਂ ਤਿੰਨਾਂ ਵਿੱਚੋਂ ਕਿਸੇ ਨੂੰ ਜ਼ਿਆਦਾ ਫਾਇਦਾ ਵੀ ਹੋ ਰਿਹਾ, ਇਹ ਫਾਇਦੇ ਦੀ ਜਿਹੜੀ ਗੇਮ ਹੈ ਇਹ ਕਿਹਦੀ ਜੇਬ 'ਚ ਜਾ ਰਹੀ ਹੈ? ਦੇਖੋ ਜੀ, ਇੱਕ ਅਰਥਚਾਰੇ ਦੇ ਵਿੱਚ ਜਿਹੜਾ ਹਿੰਦੁਸਤਾਨ ਦਾ, ਅਸੀਂ ਅਰਥਚਾਰੇ ਦੀ ਜੇ ਗੱਲ ਕਰੀਏ ਤਾਂ ਸਾਡੇ ਅਰਥਚਾਰੇ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਕਰਜ਼ਾ ਲੈਣ ਵਾਲੀ ਪਾਰਟੀ ਹੈ ਉਹ ਗਵਰਨਮੈਂਟ ਹੈ, ਚਾਹੇ ਉਹ ਕੇਂਦਰ ਦੀ ਸਰਕਾਰ ਹੈ ਚਾਹੇ ਸੂਬੇ ਦੀ ਸਰਕਾਰਾਂ ਨੇ। ਅਸੀਂ ਫਿਰ ਕਿਸੇ ਐਪੀਸੋਡ ਦੇ ਵਿੱਚ ਇਹ ਗੱਲ ਕਰਾਂਗੇ ਵੀ ਸਰਕਾਰਾਂ ਕਿਉਂ ਲੈਂਦੀਆਂ ਨੇ ਕਰਜ਼ੇ, ਪਰ ਹਜੇ ਹਾਲ ਦੀ ਘੜੀ ਆਪਾਂ ਸਿਰਫ ਇਸ ਚੀਜ਼ ਦੇ ਨਾਲ ਕੰਟੈਂਟਮੈਂਟ ਕਰੀਏ ਵੀ ਸਭ ਤੋਂ ਜ਼ਿਆਦਾ ਕਰਜ਼ਾ ਹਿੰਦੁਸਤਾਨ ਦੇ ਵਿੱਚ ਲੈਂਦੀ ਹੈ ਸਰਕਾਰ, ਉਸ ਦੇ ਬਾਅਦ ਆਉਂਦੇ ਨੇ ਕਾਰਪੋਰੇਟਸ, ਔਰ ਤੀਸਰੇ ਨੰਬਰ ਤੇ ਕਰਜ਼ਾ ਲੈਣ ਵਾਲਾ ਆਉਂਦਾ ਆਮ ਆਦਮੀ, ਜਿਹਨੇ ਕਿੰਨਾ ਕਰਜ਼ਾ ਲੈਣਾ, 20-25-30 ਲੱਖ, 10 ਲੱਖ, 5 ਲੱਖ, ਕਿਸੇ ਨੇ ਗੱਡੀ ਲੈਣੀ ਹੈ, ਕਿਸੇ ਨੇ ਮਕਾਨ ਖਰੀਦਣਾ, ਕਿਸੇ ਨੇ ਮਕਾਨ ਦੀ ਉਸਾਰੀ ਕਰਾਉਣੀ ਹੈ। ਆਹ ਛੋਟੇ ਛੋਟੇ ਕਰਜ਼ੇ ਨੇ ਜਿਹੜੇ ਲੋਕ ਲੈਂਦੇ ਨੇ, ਵੱਡੇ ਕਰਜ਼ੇ ਲੈਣ ਵਾਲੇ ਪਾਰਟੀਆਂ ਨੇ, ਇੱਕ ਸਰਕਾਰ ਹੈ ਔਰ ਇੱਕ ਕਾਰਪੋਰੇਟ ਹੈ। ਦੇਖੋ ਜੀ, ਹੁਣ ਜੇ RBI ਨੇ ਕਰਜ਼ੇ ਦੀ ਦਰ ਸਸਤੀ ਰੱਖੀ ਹੈ ਜਾਂ ਵਿਆਜ ਦੀ ਦਰ ਸਸਤੀ ਰੱਖੀ ਹੈ, ਜਿਹਦਾ ਮਤਲਬ ਹੈ ਵੀ ਇਹ ਪਾਰਟੀਆਂ ਜਿੱਦਾਂ ਪਿਛਲੇ 2 ਸਾਲ ਦੇ ਵਿੱਚ ਸਸਤੇ ਕਰਜ਼ੇ ਲੈ ਰਹੀਆਂ ਨੇ, ਇਹਨਾਂ ਨੂੰ ਹੁੰਗਾਰਾ ਦਿੱਤਾ ਹੈਗਾ ਵੀ ਇਹ ਕਰਜ਼ਾ ਹੋਰ ਸਸਤਾ ਲਈ ਚੱਲਣ, ਹਜੇ ਘੱਟੋ ਘੱਟ 2 ਮਹੀਨੇ ਇਹ ਸਸਤਾ ਕਰਜ਼ਾ ਲੈ ਸਕਦੇ ਨੇ। ਇਹਦੇ ਨਾਲ ਸਭ ਤੋਂ ਵੱਧ ਹੁਣ ਜਿਹੜਾ ਜਿੱਦਾਂ ਤੁਹਾਡਾ ਸਵਾਲ ਹੈ ਵੀ ਫਾਇਦੇ ਦੇ ਵਿੱਚ ਕੌਣ, ਸਭ ਤੋਂ ਵੱਧ ਫਾਇਦੇ ਦੇ ਵਿੱਚ ਪਹਿਲਾਂ ਤਾਂ ਜੇ ਅਸੀਂ ਸਰਕਾਰ ਦੀ ਗੱਲ ਕਰੀਏ ਤਾਂ ਸਰਕਾਰ ਨੂੰ 2 ਤਰੀਕੇ ਦਾ ਫਾਇਦਾ ਹੁੰਦਾ। ਇੱਕ ਤਾਂ ਸਸਤਾ ਲੋਨ, ਦੇਖੋ ਜਦੋਂ ਅਸੀਂ ਬਜਟ ਦੇਖਦੇ ਹਾਂ ਸਰਕਾਰ ਨੇ ਐਤਕੀ ਰੱਖਿਆ ਸੀ ਵੀ 9,40,000 ਕਰੋੜ ਰੁਪਇਆ ਸਰਕਾਰ ਨੇ ਕਰਜ਼ਾ ਜਿਹੜਾ ਪੁਰਾਣਾ ਚੱਕਿਆ ਹੋਇਆ ਉਹਦਾ ਵਿਆਜ ਮੋੜਨਾ ਸੀ। ਜੇ ਹੁਣ ਵਿਆਜ ਹੋਰ ਮਹਿੰਗਾ ਹੋ ਜਾਂਦਾ ਉਹ ਹੋ ਸਕਦਾ 9.4 ਲੱਖ ਕਰੋੜ ਰੁਪਏ 10 ਲੱਖ ਕਰੋੜ ਪੈ ਜਾਂਦਾ, ਤਾਂ ਉਹ 60,000 ਕਰੋੜ ਰੁਪਏ ਦਾ ਸਰਕਾਰ ਦੇ ਉੱਤੇ ਐਡੀਸ਼ਨਲ ਬਰਡਨ ਆਉਣਾ ਸੀ। ਇੱਕ ਚੀਜ਼ ਤਾਂ ਇਸ ਜਦੋਂ ਕਰਜ਼ਾ ਨਹੀਂ ਵਧਿਆ ਤਾਂ ਸਰਕਾਰ ਜਿਹੜੀ ਹੈ ਉੱਥੋਂ ਦੀ ਮੁਕਤ ਹੋਈ ਹੈ ਵੀ ਸਰਕਾਰ ਨੂੰ ਜ਼ਿਆਦਾ ਕਰਜ਼ਾ ਜਾਂ ਜ਼ਿਆਦਾ ਰੀਪੇਮੈਂਟ ਨਹੀਂ ਕਰਨੀ ਪਏਗੀ ਪਿਛਲੇ ਕਰਜ਼ੇ ਪੁਰਾਣੇ ਵਿਆਜ। ਦੂਸਰੀ ਚੀਜ਼ ਜਿਹੜੀ ਹੈ, ਦੇਖੋ ਮਹਿੰਗਾਈ ਜਿੰਨੀ ਜ਼ਿਆਦਾ ਸਰਕਾਰ ਨੂੰ ਉਨਾ ਜ਼ਿਆਦਾ ਫਾਇਦਾ, ਸਾਨੂੰ ਇਹ ਵੀ ਚੀਜ਼ ਸਮਝਣੀ ਪਏਗੀ। ਮੈਂ ਉਦਾਹਰਣ ਦੇ ਤੌਰ ਤੇ ਦੱਸਦਾ ਜੀ, ਜੇ 100 ਰੁਪਏ ਦਾ ਤੇਲ ਚਲਾ ਜਾਂਦਾ ਆਪਾਂ ਟੈਕਸ ਛੱਡ ਦਈਏ ਸਾਰੇ, ਸਰਕਾਰ ਸਿਰਫ ਇੱਕੋ ਟੈਕਸ ਲਾਉਂਦੀ ਹੈ 10% ਟੈਕਸ, 100 ਰੁਪਏ ਤੇ 10% ਟੈਕਸ ਲੱਗਿਆ ਤਾਂ ਸਰਕਾਰ ਦੀ ਜੇਬ ਚ 10 ਰੁਪਏ ਗਿਆ। ਜੇ 110 ਰੁਪਏ ਦਾ ਤੇਲ ਮਿਲਦਾ ਤਾਂ ਸਰਕਾਰ ਦੀ ਜੇਬ 10% ਦੇ ਹਿਸਾਬ ਨਾਲ 11 ਰੁਪਏ ਨਾਲ ਭਰਦੀ। ਜਿੰਨੀ ਜ਼ਿਆਦਾ ਮਹਿੰਗਾਈ ਹੋਏਗੀ ਸਰਕਾਰ ਨੂੰ ਤਾਂ ਉਨਾ ਜ਼ਿਆਦਾ ਫਾਇਦਾ। ਹੁਣ ਜੇ ਰਿਜ਼ਰਵ ਬੈਂਕ ਨੇ ਮਹਿੰਗਾਈ ਨੂੰ ਛੱਡ ਕੇ ਅਰੈਸਟ ਨਹੀਂ ਕੀਤਾ, ਮਹਿੰਗਾਈ ਦੇ ਵੱਲ ਨੂੰ ਟਾਰਗੇਟ ਨਹੀਂ ਕੀਤਾ, ਉਹਨੇ ਤਾਂ ਸਸਤੇ ਕਰਜ਼ਿਆਂ ਵੱਲ ਨੂੰ ਟਾਰਗੇਟ ਕੀਤਾ, ਤਾਂ ਸਰਕਾਰ ਨੂੰ 2 ਪਾਸੇ ਦੀ ਫਾਇਦਾ ਹੋਇਆ। ਪਹਿਲਾ ਫਾਇਦਾ ਸਰਕਾਰ ਨੂੰ ਹੋਇਆ ਵੀ ਇਹਨਾਂ ਨੂੰ ਕਰਜ਼ੇ ਸਸਤੇ ਰੇਟਾਂ ਤੇ ਮਿਲਣਗੇ, ਦੂਜਾ ਫਾਇਦਾ ਸਰਕਾਰ ਨੂੰ ਹੋਇਆ ਵੀ ਜਿੰਨੀ ਮਹਿੰਗਾਈ ਹੈ ਉਨਾ ਟੈਕਸ ਵੀ ਵਧੇਗਾ ਸਰਕਾਰ ਦੀ ਜੇਬ ਦੇ ਵਿੱਚ, ਤਾਂ ਸਰਕਾਰ ਨੂੰ 2 ਤਰੀਕੇ ਦਾ ਫਾਇਦਾ ਹੋਣ ਜਾ ਰਿਹਾ।
ਜਦੋਂ ਅਸੀਂ ਕਾਰਪੋਰੇਟ ਦੀ ਗੱਲ ਕਰਦੇ ਹਾਂ ਉਹ ਸਭ ਤੋਂ ਜ਼ਿਆਦਾ ਬੈਨੀਫਿਟ ਦੇ ਵਿੱਚ ਕਾਰਪੋਰੇਟ ਹੈ ਇਸ ਵੇਲੇ। ਦੇਖੋ ਸਰਕਾਰ ਨੂੰ ਇਸ ਵੇਲੇ ਜਿਹੜੀ ਕਰਜ਼ਾ ਮਿਲ ਰਿਹਾ ਹੈ ਉਹ ਮਿਲ ਰਿਹਾ 7% ਦੇ ਉੱਤੇ, ਜਦਕਿ ਜਿਹੜਾ ਕਾਰਪੋਰੇਟ ਸੈਕਟਰ ਹੈ ਉਹਨਾਂ ਨੂੰ ਕਰਜ਼ਾ ਮਿਲ ਰਿਹਾ 6% ਦੇ ਉੱਤੇ। ਇਸ ਵੇਲੇ ਕਾਰਪੋਰੇਟ ਖੇਤਰ ਨੂੰ ਕਰਜ਼ਾ 6% ਦੀ ਦਰ ਤੇ ਮਿਲ ਰਿਹਾ। ਕਾਰਨ ਕਿਉਂ ਸਰਕਾਰ ਨੂੰ 7% ਮਿਲਦਾ? ਕਿਉਂਕਿ ਸਰਕਾਰ ਨੂੰ ਆਪਣੀ ਪ੍ਰਤੀਭੂਤੀਆਂ ਰੱਖਣੀਆਂ ਪੈਂਦੀਆਂ। ਜੇ ਸਰਕਾਰ ਨੇ ਕਰਜ਼ਾ ਲੈਣ ਜਾਣਾ ਸਰਕਾਰ ਨੂੰ ਕੋਈ ਸਿਕਿਉਰਿਟੀ ਰੱਖਣੀ ਪਏਗੀ ਆਪਣੀ, ਮੰਨ ਲਓ ਕਿਸੇ ਪਬਲਿਕ ਸੈਕਟਰ ਯੂਨਿਟ ਦੀ ਰੱਖ ਆਏਗੀ, ਸਰਕਾਰ ਕਿਸੇ ਵੀ ਚੀਜ਼ ਦੀ ਪ੍ਰਤੀਭੂਤੀਆਂ ਰੱਖ ਕੇ ਆਏਗੀ, ਸਿਕਿਉਰਿਟੀ ਮੋਰਟਗੇਜ ਕਰਕੇ ਆਏਗੀ, ਗਿਰਵੀ ਰੱਖ ਕੇ ਆਏਗੀ ਕੁਛ, ਉਹਨੂੰ ਬਾਅਦ ਚ ਛੁਡਾ ਦੇਗੀ। ਸਰਕਾਰ ਨੂੰ 7% ਦੀ ਦਰ ਦੇ ਉੱਤੇ ਉਹਨਾਂ ਦੇ ਅਗੇਂਸਟ ਕਰਜ਼ਾ ਮਿਲਦਾ ਪ੍ਰਤੀਭੂਤੀਆਂ ਦੇ, ਜਦਕਿ ਜਿਹੜੇ ਆਮ ਜਿਹੜਾ ਕਾਰਪੋਰੇਟ ਹੈ ਉਹਨੂੰ ਆਰਡਨਰੀ ਬੈਂਕਸ ਤੋਂ ਵਿੱਚੋਂ ਕਰਜ਼ਾ ਮਿਲਦਾ 6% ਦਾ। ਸਰਕਾਰ ਵੀ ਫਾਇਦੇ ਦੇ ਵਿੱਚ, ਕਾਰਪੋਰੇਟ ਵੀ ਫਾਇਦੇ ਦੇ ਵਿੱਚ। RBI ਨੇ ਦੋਨਾਂ ਨੂੰ ਰਿਆਇਤ ਦੇ ਦਿੱਤੀ, ਸਰਕਾਰ ਨੂੰ ਵੀ ਔਰ ਕਾਰਪੋਰੇਟ ਸੈਕਟਰ ਨੂੰ ਵੀ। ਹੁਣ ਆਉਂਦਾ ਆਮ ਆਦਮੀ। ਆਮ ਆਦਮੀ 2 ਸਾਲ ਤੋਂ ਮਹਿੰਗਾਈ ਤੋਂ ਇੱਕ ਤਾਂ ਜੂਝ ਰਿਹਾ। ਮਹਿੰਗਾਈ ਇਸ ਵੇਲੇ ਕੰਜ਼ਿਊਮਰ ਇਨਫਲੇਸ਼ਨ ਜਿਹੜੀ ਹੈ 6% ਹੈ, ਔਰ ਜਿਹੜਾ ਸਾਨੂੰ ਬੈਂਕਾਂ ਦੇ ਵਿੱਚੋਂ ਵਿਆਜ ਮਿਲਦਾ ਉਹ ਮਿਲਦਾ 2.5-3%। ਪੰਜਾਬ ਨੈਸ਼ਨਲ ਬੈਂਕ ਨੇ ਹੁਣੇ 2% ਤੇ ਕਰਤਾ ਸੇਵਿੰਗਸ ਬੈਂਕ ਜਿਹੜਾ ਹੈ। ਜੇ ਅਸੀਂ FD ਦਾ ਵੀ ਰੇਟ ਲਾ ਲਈਏ ਤਾਂ ਫਿਕਸ ਡਿਪੋਜ਼ਿਟ ਦੇ ਉੱਤੇ ਜਿਹੜਾ ਅਸੀਂ ਸਾਲ ਦੇ ਲਈ ਪੈਸਾ ਰੱਖਦੇ ਹਾਂ ਉਹਦੇ ਤੇ ਮਿਲਦਾ ਸਾਨੂੰ 5%। ਹੁਣ 5% ਦਾ ਸਾਨੂੰ ਮਿਲਣਾ ਔਰ 6% ਤੇ ਅਸੀਂ ਮਹਿੰਗਾਈ ਦੀ ਦਰ ਦੇ ਨਾਲ ਜੂਝ ਰਹੇ ਹਾਂ, ਤਾਂ ਨੈੱਟ ਲੋਕ ਜਿਹੜੇ ਨੇ 1% ਦੇ ਨਾਲ ਨੈੱਟ ਲੋਸ ਦੇ ਉੱਤੇ। ਇਸ ਕਰਕੇ ਇਹ ਜਿਹੜੀ ਰਿਜ਼ਰਵ ਬੈਂਕ ਦੀ ਪਾਲਿਸੀ ਹੈ ਲੋਕਾਂ ਪ੍ਰਤੀ ਤਾਂ ਬਹੁਤੀ ਅੱਛੀ ਨਹੀਂ ਹੈ। ਜਿਨ੍ਹਾਂ ਨੇ ਲੈਣਾ ਸੀਗਾ ਕਰਜ਼ਾ, ਲੋਕਾਂ ਨੇ ਛੋਟੇ ਮੋਟੇ ਜਿਹੜੇ ਕਰਜ਼ੇ ਲੈਣੇ ਉਹ 2 ਸਾਲ 'ਚ ਲੈ ਬੈਠੇ ਹੈ, ਤਾਂ ਇਸ ਕਰਕੇ ਪਾਲਿਸੀ ਜਿਹੜੀ ਹੈ ਰਿਜ਼ਰਵ ਬੈਂਕ ਦੀ ਇਹ ਜਾਂ ਤਾਂ ਕਾਰਪੋਰੇਟਾਂ ਦੇ ਲਈ ਠੀਕ ਹੈ ਤੇ ਜਾਂ ਇਹ ਸਰਕਾਰ ਦੇ ਲਈ ਠੀਕ ਹੈ, ਆਮ ਲੋਕਾਂ ਦੇ ਲਈ ਇਹ ਪਾਲਿਸੀ ਨੁਕਸਾਨਦੇਹ। ਬੜਾ ਖੂਬਸੂਰਤ ਖੇਲ ਹੈ। ਦੇਖੋ ਸਾਡਾ ਹੀ ਪੈਸਾ, ਪਬਲਿਕ ਦਾ ਪੈਸਾ ਜੋ ਬੈਂਕਾਂ 'ਚ ਪਿਆ ਉਹ ਗੌਰਮੈਂਟ ਲੈ ਲੇਗੀ ਕਰਜ਼ੇ ਦੇ ਤੌਰ ਦੇ ਉੱਤੇ ਬੈਂਕਾਂ ਤੋਂ, ਅਤੇ ਮਹਿੰਗਾਈ ਵਧਾ ਕੇ ਪਬਲਿਕ ਕੋਲੋਂ ਵੀ ਪੈਸੇ ਲੈ ਕੇ ਉਹ ਸਾਰਾ ਵਿਆਜ ਗੌਰਮੈਂਟ ਨੂੰ ਜਿਹੜਾ ਬਣੇਗਾ ਉਹ ਸਾਰਾ ਬੈਂਕਾਂ ਨੂੰ ਵਾਪਸ ਕਰ ਦੇਗੀ। ਯਾਨੀ ਕਿ ਪਬਲਿਕ ਦਾ ਹੀ ਪੈਸਾ ਅਤੇ ਉਹਦਾ ਵਿਆਜ ਵੀ ਪਬਲਿਕ ਹੀ ਦੇਵੇ ਅਤੇ ਵਿੱਚ ਗੌਰਮੈਂਟ ਆਪਣਾ ਖੇਲ ਖੇਲੇ। ਇਹ ਬੜੀ ਜ਼ਬਰਦਸਤ ਗੇਮ ਹੈ। ਸੋ ਇਹਦੇ ਬਾਰੇ ਆਪਾਂ ਐਪੀਸੋਡ ਕਰਾਂਗੇ ਜਿਹਦੇ ਵਿੱਚ ਕਰਜ਼ੇ ਅਤੇ ਵਿਆਜ ਦੀਆਂ ਦਰਾਂ ਬਾਰੇ ਵੀ ਗੱਲਬਾਤ ਕਰਾਂਗੇ, ਅਤੇ ਨਾਲੇ ਆਪਾਂ ਜਿਹੜਾ ਪਹਿਲਾਂ ਪੁਆਇੰਟ ਛੇੜਿਆ ਹੈ ਕਿ ਐਨਰਜੀ ਦੇ ਹੋਰ ਸੋਰਸਿਸ ਲੱਭ ਕੇ ਤੁਸੀਂ ਕਿਵੇਂ ਆਪਣੀ ਇਕੋਨਮੀ ਨੂੰ ਇੱਕ ਨਵੀਂ ਦਿਸ਼ਾ ਦੇ ਸਕਦੇ ਹੋ। ਸੋ ਇਹਨਾਂ ਉੱਤੇ ਆਪਾਂ ਅਗਲੇ ਐਪੀਸੋਡ ਜ਼ਰੂਰ ਕਰਾਂਗੇ ਰਾਜੀਵ ਜੀ ਤੁਹਾਡੇ ਨਾਲ। ਸੋ ਅੱਜ ਦੇ ਲਈ ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਆਪਣੀ ਖੋਜ ਨੂੰ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤਾ। ਥੈਂਕ ਯੂ ਵੈਰੀ ਮੱਚ ਸਰ। ਸੋ ਸਾਡੇ ਦਰਸ਼ਕਾਂ ਦਾ ਵੀ ਸ਼ੁਕਰੀਆ ਕਿ ਤੁਸੀਂ ਪੰਜਾਬ ਚਰਚਾ ਦਾ ਹਿੱਸਾ ਬਣਦੇ ਹੋ। ਹੋਰ ਅਪਡੇਟਸ ਦੇ ਲਈ ਵੇਖਦੇ ਰਹੋ ਪੰਜਾਬ ਮੇਲ USA TV। ਸਤਿ ਸ਼੍ਰੀ ਅਕਾਲ ਜੀ।